वाहेगुरु जी का खालसा, वाहेगुरु जी की फतेह। प्रोग्राम खास मुलाकात देख रहे सारे दर्शकों का निघा स्वागत है जी। जिवें कि तुसी जानते हो कि इस प्रोग्राम के जरिए असी आप जी दे रूबरू करते हाँ नामवर शख्सियतों नूं। इस लड़ी के तहत ही अज असी आप जी दे रूबरू करवाउण जा रहे हाँ सरबत खालसा वालों थापे गए सिंह साहिब भाई बलजीत सिंह जी दादूवाल जथेदार तख्त श्री दमदमा साहिब जी वाले। अते साडी गलबात का विषय रहेगा गुरद्वारा ज्ञान गोदड़ी साहिब हर की पौड़ी हर द्वार का संघर्ष। सौ मिलते हैं भाई साहब जी ने करते हैं उन्होंने गलबात। भाई साहब जी वाहेगुरू जी का खालसा, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਜੀ ਕੀ ਕੀ ਫਤਿਹ। ਫਤਿਹ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ ਇਸ ਪ੍ਰੋਗਰਾਮ ਦੇ ਵਿੱਚ। ਧੰਨਵਾਦ ਜੀ ਭੈਣ ਜੀ, ਤੁਹਾਡਾ ਵੀ ਔਰ ਚੜ੍ਹਦੀ ਕਲਾ ਟਾਈਮ ਟੀਵੀ ਦਾ ਵੀ ਔਰ ਜਿੰਨੀਆਂ ਦੇਸ਼ ਵਿਦੇਸ਼ ਵਿੱਚ ਸਿੱਖ ਸੰਗਤਾਂ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਦੇਖ ਰਹੀਆਂ, ਮੈਂ ਇੱਕ ਵਾਰੀ ਸਾਰਿਆਂ ਨੂੰ ਫਿਰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਆਪ ਜੀ ਸਾਡੇ ਦਰਸ਼ਕਾਂ ਨੂੰ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਇਤਿਹਾਸ ਦੱਸੋ ਜੀ। ਦੇਸ਼ ਵਿਦੇਸ਼ ਵਿੱਚ ਵੱਸਦੀਆਂ ਸਿੱਖ ਸੰਗਤਾਂ ਜਾਣਦੀਆਂ ਨੇ ਕਿ ਜੋ ਪਿਛਲੇ ਸਮੇਂ ਅਸੀਂ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰ ਕੀ ਪੌੜੀ ਹਰਿਦੁਆਰ ਦੀ ਮੁੜ ਉਸਾਰੀ ਦਾ ਸੰਘਰਸ਼ ਕੀਤਾ, ਉਸ ਵੇਲੇ ਤਕਰੀਬਨ ਟੀਵੀ ਇੰਟਰਵਿਊ ਦੇ ਰਾਹੀਂ ਦੇਸ਼ ਵਿਦੇਸ਼ ਵਿੱਚ ਵਿਚਰ ਕੇ ਵੀ ਮੈਂ ਗੁਰਦੁਆਰਾ ਗਿਆਨ ਗੋਦੜੀ ਹਰ ਕੀ ਪੌੜੀ ਹਰਿਦੁਆਰ ਦੇ ਇਤਿਹਾਸ ਬਾਬਤ ਸੰਗਤਾਂ ਨੂੰ ਬੜੇ ਵਿਸਥਾਰ ਦੇ ਨਾਲ ਦੱਸਿਆ ਸੀ। ਅੱਜ ਫਿਰ ਮੈਂ ਦੁਬਾਰਾ ਸੰਖੇਪ ਜੇ ਸ਼ਬਦਾਂ 'ਚ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਇਤਿਹਾਸ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਵੇਲੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਪਹਿਲੀ ਉਦਾਸੀ ਵੇਲੇ ਹਾਂਜੀ ਹਰ ਕੀ ਪੌੜੀ ਹਰਿਦੁਆਰ ਵਿਖੇ ਗਏ ਸਨ, ਤਾਂ ਉਸ ਵੇਲੇ ਹਰ ਕੀ ਪੌੜੀ ਦੇ ਉੱਤੇ ਮੇਲਾ ਲੱਗਿਆ ਹੋਇਆ ਸੀ ਸਨਾਤਨ ਮਤ ਦੇ ਵੀਰਾਂ ਦਾ। ਬਹੁਤ ਸਾਰੇ ਹਜ਼ਾਰਾਂ ਲੱਖਾਂ ਦੀ ਤਾਦਾਦ ਵਿੱਚ ਪਾਂਡੇ ਬ੍ਰਾਹਮਣ ਉੱਥੇ ਇਕੱਤਰ ਹੋਏ ਸੀ ਔਰ ਸਾਰੇ ਹੀ ਗੰਗਾ ਵਿੱਚ ਇਸ਼ਨਾਨ ਕਰਕੇ ਚੜ੍ਹਦੇ ਵਾਲੇ ਪਾਸੇ ਨੂੰ ਸੂਰਜ ਲੋਕ ਨੂੰ ਪਾਣੀ ਦੇ ਰਹੇ ਸੀ, ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਵੀ ਗੰਗਾ ਦੇ ਵਿੱਚ ਪ੍ਰਵੇਸ਼ ਕੀਤਾ ਔਰ ਸਤਿਗੁਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਗਿਆਨ ਵੰਡਣ ਵਾਸਤੇ ਜੋ ਲੋਕ ਉੱਥੇ ਇਕੱਤਰ ਹੋਏ ਸਨ ਲਹਿੰਦੇ ਵਾਲੇ ਪਾਸੇ ਨੂੰ ਬੁੱਕਾਂ ਭਰ ਭਰ ਕੇ ਪਾਣੀ ਦੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਤਾਂ ਜਿੰਨੇ ਪਾਂਡੇ ਸੀ ਬ੍ਰਾਹਮਣ ਇਕੱਠੇ ਹੋਏ ਸੀ ਉਹ ਸਾਰੇ ਹੀ ਗੁਰੂ ਨਾਨਕ ਸਾਹਿਬ ਦੇ ਆਲੇ ਦੁਆਲੇ ਇਕੱਠੇ ਹੋ ਗਏ ਅਤੇ ਕਹਿਣ ਲੱਗੇ ਕਿ ਤੂੰ ਕੌਣ ਹੈ, ਤੇਰਾ ਮਜ਼ਹਬ ਕੀ ਹੈ, ਤੂੰ ਕੋਈ ਅਣਜਾਣ ਲੱਗਦਾ, ਤੈਨੂੰ ਨਹੀਂ ਪਤਾ ਕਿ ਸਾਰੇ ਹੀ ਚੜ੍ਹਦੇ ਨੂੰ ਸੂਰਜ ਲੋਕ ਨੂੰ ਪਾਣੀ ਦੇ ਰਹੇ ਆ ਔਰ ਤੂੰ ਲਹਿੰਦੇ ਵਾਲੇ ਪਾਸੇ ਪਾਣੀ ਦੇ ਰਿਹਾ। ਤਾਂ ਗੁਰੂ ਨਾਨਕ ਸਾਹਿਬ ਨੇ ਬੜੀ ਨਿਮਰਤਾ ਪਿਆਰ ਦੇ ਨਾਲ ਉਹਨਾਂ ਨੂੰ ਆਖਿਆ ਕਿ ਤੁਸੀਂ ਚੜ੍ਹਦੇ ਵਾਲੇ ਪਾਸੇ ਕਿਸ ਨੂੰ ਪਾਣੀ ਦੇ ਰਹੇ, ਅਤੇ ਉਹਨਾਂ ਨੇ ਕਿਹਾ ਸਾਡੇ ਜਿਹੜੇ ਵੱਡੇ ਵਡੇਰੇ ਮਰ ਗਏ ਆ ਜਿਹੜੇ ਸਾਡੇ ਚੜ੍ਹਾਈ ਕਰ ਗਏ ਆ ਪਿੱਤਰ, ਅਸੀਂ ਉਹਨਾਂ ਨੂੰ ਸੂਰਜ ਲੋਕ ਨੂੰ ਪਾਣੀ ਦੇ ਰਹੇ ਹਾਂ, ਉੱਥੇ ਪਿੱਤਰ ਲੋਕ ਦੇ ਵਿੱਚ ਉਹ ਬੈਠੇ ਹੋਏ ਆ ਅਤੇ ਸਾਲ ਬਾਅਦ ਅਸੀਂ ਉਹਨਾਂ ਨੂੰ ਇਹ ਜਿਹੜਾ ਪਾਣੀ ਆ ਗੰਗਾ ਵਿੱਚ ਆ ਕੇ ਦਿੰਦੇ ਹਾਂ, ਸਾਡਾ ਜਲ ਉਹਨਾਂ ਕੋਲ ਪਹੁੰਚਦਾ। ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਕੋਲ ਸੁਣ ਕੇ ਫਿਰ ਲਹਿੰਦੇ ਵੱਲ ਨੂੰ ਪਾਣੀ ਦੇਣ ਲੱਗ ਪਏ ਬੁੱਕਾਂ ਭਰ ਭਰ ਕੇ, ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਤਾਂ ਦੱਸਿਆ ਨਹੀਂ, ਸਾਡੇ ਤੋਂ ਪੁੱਛ ਲਏ ਤੁਸੀਂ ਪਾਣੀ ਕਿਸ ਨੂੰ ਦੇ ਰਹੇ ਹੋ। ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ ਮੈਂ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਨੂੰ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਵੀ ਉਸ ਜਗ੍ਹਾ ਤੋਂ ਮੈਂ ਆਇਆ ਅਤੇ ਮੇਰੀ ਖੇਤੀ ਜਿਹੜੀ ਆ ਉੱਥੇ ਬੀਜੀ ਹੋਈ ਆ, ਮੈਂ ਇੱਧਰ ਆ ਗਿਆ, ਖੇਤੀ ਸੁੱਕ ਨਾ ਜਾਵੇ, ਮੈਂ ਆਪਣੀ ਖੇਤੀ ਨੂੰ ਪਾਣੀ ਦੇ ਰਿਹਾ। ਤਾਂ ਸਾਰੇ ਹੱਸਣ ਲੱਗ ਪਏ ਅਤੇ ਕਹਿੰਦੇ ਤੂੰ ਤਾਂ ਬੜਾ ਭੁੱਲਿਆ ਹੋਇਆ, ਅਣਜਾਣ ਹੈ, ਤੇਰਾ ਪਾਣੀ ਤਾਂ ਇੱਥੇ ਬੁੱਕਾਂ ਜਿਹੜੀਆਂ ਗੰਗਾ 'ਚ ਡਿੱਗਦੀਆਂ ਜਾ ਰਹੀਆਂ, ਤੇਰੇ ਖੇਤ ਤਾਂ ਸੁੱਕ ਜਾਣਗੇ, ਉਹ ਹਰੇ ਭਰੇ ਨਹੀਂ ਰਹਿਣੇ, ਤੇਰਾ ਪਾਣੀ ਖੇਤਾਂ 'ਚ ਨਹੀਂ ਪਹੁੰਚਦਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੋ ਸਮਝਾਉਣਾ ਚਾਹੁੰਦੇ ਸੀ, ਗੁਰੂ ਨਾਨਕ ਸਾਹਿਬ ਦੇ ਸਮਝਾਉਣ ਦਾ ਤਰੀਕਾ ਹੀ ਵੱਖਰਾ ਸੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਵਡਿਆਈ ਤਾਂ ਹੀ ਸੰਸਾਰ ਵਿੱਚ ਪ੍ਰਗਟ ਪ੍ਰਗਟ ਭਈ ਸਗਲੇ ਜੁਗੇ ਅੰਤਰ, ਗੁਰੂ ਨਾਨਕ ਕੀ ਵਡਿਆਈ। ਉਹਨਾਂ ਨੇ ਕੋਈ ਕਿਸੇ ਨੂੰ ਡਾਂਗ ਸੋਟੇ ਨਾਲ ਜਾਤੀ ਦੇ ਨਾਲ ਜ਼ਬਰਦਸਤੀ ਨਹੀਂ ਗਿਆਨ ਦਿੱਤਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਿੱਥੇ ਵੀ ਜਾਂਦੇ ਸਤਿਗੁਰ ਸੱਚੇ ਪਾਤਸ਼ਾਹ ਵਰਤਾਰਾ ਹੀ ਐਸਾ ਵਰਤਾਉਂਦੇ ਕਿ ਲੋਕ ਆਪ ਮੁਹਾਰੇ ਗੁਰੂ ਨਾਨਕ ਸਾਹਿਬ ਦੀ ਗੱਲ ਸੁਣਨ ਵਾਸਤੇ, ਬਚਨ ਉਪਦੇਸ਼ ਸੁਣਨ ਵਾਸਤੇ ਇਕੱਠੇ ਹੋ ਜਾਂਦੇ ਸੀ। ਤਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਤੁਹਾਡਾ ਪਾਣੀ ਜਿਹੜਾ ਕਿੱਥੇ ਜਾ ਰਿਹਾ? ਕਹਿੰਦੇ ਦੇਵ ਲੋਕ, ਸੂਰਜ ਲੋਕ। ਅਤੇ ਮਹਾਰਾਜ ਕਹਿੰਦੇ ਤੁਹਾਡਾ ਪਾਣੀ ਉੱਥੇ ਪਹੁੰਚਦਾ? ਕਿੰਨੀ ਕੁ ਦੂਰ ਹੈ ਸੂਰਜ ਲੋਕ? ਕਹਿੰਦੇ ਜੀ ਹਜ਼ਾਰਾਂ ਯੋਜਨ ਦੂਰ ਹੈ। ਅਤੇ ਗੁਰੂ ਨਾਨਕ ਸਾਹਿਬ ਕਹਿੰਦੇ ਜੇ ਤੁਹਾਡਾ ਹਜ਼ਾਰਾਂ ਯੋਜਨ ਦੂਰ ਜਾ ਸਕਦਾ ਤਾਂ ਮੇਰਾ ਜਿਹੜਾ ਦਿੱਤਾ ਪਾਣੀ ਹੈ ਕੁਝ ਮੀਲਾਂ ਦੀ, ਕੁਝ ਸੈਂਕੜੇ ਮੀਲਾਂ ਦੀ ਵਿੱਥ 'ਤੇ ਨਹੀਂ ਜਾ ਸਕਦਾ। ਤਾਂ ਉਹਨਾਂ ਨੂੰ ਗੱਲ ਸਮਝ ਪੈ ਗਈ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜਿਹੜਾ ਗਿਆਨ ਦਾ ਤੀਰ ਉਹਨਾਂ ਨੂੰ ਮਾਰਿਆ ਨਹੀਂ, ਅੱਲਾ ਤੀਰ। ਸੋ ਗੁਰੂ ਨਾਨਕ ਸਾਹਿਬ ਨੇ ਉੱਥੇ ਕਰਮ ਕਾਂਡ ਦਾ ਖੰਡਨ ਕੀਤਾ, ਕੰਡੈਮ ਕੀਤਾ। ਪ੍ਰਸੰਗ ਤਾਂ ਲੰਮੇਰਾ, ਪਰ ਮੈਂ ਸੰਖੇਪ ਜੀ ਬੇਨਤੀ ਕੀਤੀ ਹੈ ਸਮੇਂ ਨੂੰ ਧਿਆਨ 'ਚ ਰੱਖਦੇ ਹੋਏ। ਗੁਰੂ ਨਾਨਕ ਸਾਹਿਬ ਨੇ ਉੱਥੇ ਕਰਮ ਕਾਂਡ ਨੂੰ ਕੰਡੈਮ ਕੀਤਾ, ਖੰਡਨ ਕੀਤਾ, ਔਰ ਗਿਆਨ ਦਾ ਚਾਨਣ ਵੰਡਿਆ, ਗਿਆਨ ਦੀ ਗੋਦੜੀ, ਗਿਆਨ ਦੇ ਬਚਨ ਦਿੱਤੇ।
ਸੋ ਉਸ ਜਗ੍ਹਾ ਤੇ ਹਰ ਕੀ ਪੌੜੀ ਹਰਿਦੁਆਰ ਵਿਖੇ ਗੁਰੂ ਨਾਨਕ ਸਾਹਿਬ ਦਾ ਇਹ ਗੁਰਦੁਆਰਾ ਸਾਹਿਬ ਇਤਿਹਾਸਕ ਅਸਥਾਨ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਨ ਸੋਭਾ ਉੱਥੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਜਿਹੜਾ ਸੀ ਉਹ ਸਥਾਪਿਤ ਹੋਇਆ ਸੀਗਾ। ਬਹੁਤ ਲੰਬਾ ਸਮਾਂ ਜਿਹੜਾ ਉਹ ਗੁਰਦੁਆਰਾ ਸਾਹਿਬ ਸਥਾਪਿਤ ਰਿਹਾ। ਇਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰ ਕੀ ਪੌੜੀ ਹਰਿਦੁਆਰ ਦਾ ਇਤਿਹਾਸ ਹੈ ਕਿ ਗੁਰੂ ਨਾਨਕ ਸਾਹਿਬ ਨੇ ਉੱਥੇ ਕਰਮ ਕਾਂਡ ਨੂੰ ਕੰਡੈਮ ਕਰਕੇ ਖੰਡਨ ਕਰਕੇ ਗਿਆਨ ਦਾ ਚਾਨਣ ਵੰਡਿਆ। ਹਾਂਜੀ ਬਹੁਤ ਧੰਨਵਾਦ ਜੀ, ਆਪ ਜੀ ਨੇ ਸਾਡੇ ਦਰਸ਼ਕਾਂ ਦਾ ਇਤਿਹਾਸ ਸਾਂਝਾ ਕੀਤਾ। ਤੇ ਬਾਬਾ ਜੀ ਹੁਣ ਆਪ ਜੀ ਇਹ ਵੀ ਦੱਸ ਦਿਓ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਨੂੰ ਢਾਇਆ ਕਦੋਂ ਗਿਆ ਜੀ? ਜਿਸ ਵੇਲੇ 1984 ਦੇ ਵਿੱਚ ਜੀ ਸਿੱਖ ਵਿਰੋਧੀ ਜਿਹੜੀ ਲਹਿਰ ਸੀਗੀ ਚੱਲੀ, 84 ਦਾ ਕਤਲੇਆਮ ਹੋਇਆ ਦਿੱਲੀ ਦੇ ਵਿੱਚ, ਹੋਰ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ, ਉਸ ਵੇਲੇ ਇਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਜੋ ਹਰ ਕੀ ਪੌੜੀ 'ਤੇ ਸਥਿਤ ਸੀ, ਉੱਥੋਂ ਦੀਆਂ ਸੰਗਤਾਂ ਦੇ ਦੱਸਣ ਅਨੁਸਾਰ ਜੋ ਹਰਿਦੁਆਰ ਦੇ ਵਾਸੀ ਹੈ ਕਿ 1978 ਦੇ ਵਿੱਚ ਵੀ ਸੁੰਦਰੀਕਰਨ ਦੇ, ਗੰਗਾ ਦੇ ਤੱਟਾਂ ਦੇ ਸੁੰਦਰੀਕਰਨ ਦੇ ਨਾਂ 'ਤੇ ਇੱਕ ਕੰਧ ਢਾਈ ਗਈ ਪਹਿਲਾਂ ਗੁਰਦੁਆਰਾ ਸਾਹਿਬ ਦੀ। ਉਸ ਤੋਂ ਬਾਅਦ 84 ਦੇ ਵਿੱਚ ਜਿਹੜਾ ਪੂਰਾ ਗੁਰਦੁਆਰਾ ਸਾਹਿਬ ਸੀ ਉਹ ਮਲੀਆ ਮੇਟ ਕਰ ਦਿੱਤਾ ਗਿਆ। ਕੀ ਵਾਪਰਿਆ ਉੱਥੇ ਦੇ ਸੇਵਾਦਾਰਾਂ ਨਾਲ, ਗੁਰੂ ਸਾਹਿਬ ਦੇ ਸਰੂਪਾਂ ਨਾਲ, ਕਿਸੇ ਨੂੰ ਨਹੀਂ ਪਤਾ। ਹਨੇਰੀ ਇਸ ਤਰ੍ਹਾਂ ਦੀ ਚੱਲ ਰਹੀ ਸੀ ਕਿ ਜਿਹੜੇ ਗਿਣਤੀ ਦੇ ਸਿੱਖ ਸੀਗੇ ਉੱਥੇ, ਉਹ ਆਪਣੇ ਘਰਾਂ ਵਿੱਚ ਜਿਹੜੇ ਸੀ ਉਹ ਬੈਠ ਗਏ, ਜਿਹੜੇ ਆਸੇ ਪਾਸੇ, ਕੋਈ ਕਿਸੇ ਨੇ ਹਿੰਮਤ ਨਹੀਂ ਕੀਤੀ ਉੱਥੇ ਆਉਣ ਦੀ ਕਿ ਹਾਲਾਤ ਇਸ ਤਰ੍ਹਾਂ ਦੇ, ਜਿਹੜਾ ਕੋਈ ਸਾਹਮਣੇ ਆਉਂਦਾ ਸੀ ਉਹਨੂੰ ਮਾਰ ਮੁਕਾਇਆ ਜਾਂਦਾ, ਕਤਲ ਕਰ ਦਿੱਤਾ ਜਾਂਦਾ ਸੀਗਾ। ਸੋ ਉਸ ਵੇਲੇ 1984 ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜਿਹੜੀ ਪੂਰੀ ਇਮਾਰਤ ਸੀ ਮਲੀਆ ਮੇਟ ਕਰ ਦਿੱਤੀ ਗਈ, ਅਤੇ ਉਸ ਤੋਂ ਬਾਅਦ ਸਰਕਾਰੀ ਕਬਜ਼ੇ ਵਿੱਚ ਲੈ ਕੇ ਅੱਜ ਉੱਥੇ ਪ੍ਰਾਈਵੇਟ ਇੱਕ ਮਾਰਕੀਟ ਜਿਹਨੂੰ ਜਾਨਵੀ ਮਾਰਕੀਟ ਕਹਿੰਦੇ ਆ, ਉਹ ਮਾਰਕੀਟ ਜਿਹੜੀ ਉੱਥੇ ਵਿਛਾ ਦਿੱਤੀ ਗਈ ਅਤੇ ਲੋਕਾਂ ਦੇ ਉੱਥੇ ਕਬਜ਼ੇ ਆ। ਅੱਜ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦਾ ਉੱਥੇ ਨਾਮੋ ਨਿਸ਼ਾਨ ਨਹੀਂ ਹੈ। ਇਸ ਤਰੀਕੇ ਦੇ ਨਾਲ ਸਿੱਖ ਵਿਰੋਧੀ ਚੱਲੀ ਲਹਿਰ ਦੇ ਵਿੱਚ ਉਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ, ਜਿੱਥੇ ਜਿਵੇਂ ਅਕਾਲ ਤਖ਼ਤ ਸਾਹਿਬ ਢਾਇਆ ਗਿਆ, ਹੋਰ ਬਹੁਤ ਸਾਰੇ ਗੁਰਦੁਆਰਿਆਂ 'ਤੇ ਹਮਲਾ ਹੋਇਆ ਤੋਪਾਂ ਟੈਂਕਾਂ ਦੇ ਨਾਲ, ਇਸੇ ਤਰ੍ਹਾਂ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਹਰ ਕੀ ਪੌੜੀ ਹਰਿਦੁਆਰ ਜੋ ਅੱਜ ਕੱਲ੍ਹ ਉੱਤਰਾਖੰਡ ਦੇ ਵਿੱਚ ਆ, ਇਸ ਨੂੰ ਵੀ ਜਿਹੜਾ ਸੀਗਾ ਮਲੀਆ ਮੇਟ ਕਰ ਦਿੱਤਾ ਗਿਆ ਉਸ ਵੇਲੇ। ਬਾਬਾ ਜੀ ਫਿਰ ਇਸ ਗੁਰਦੁਆਰਾ ਸਾਹਿਬ ਦੀ ਮੁੜ ਉਸਾਰੀ ਲਈ ਆਪ ਜੀ ਨੇ ਕਦੋਂ ਤੋਂ ਯਤਨ ਸ਼ੁਰੂ ਕੀਤੇ? ਹਾਂ ਦੇਖੋ, ਜਿਹੜੇ ਉੱਥੇ ਸਿੱਖ ਵੱਸਦੇ ਸੀ ਲੋਕਲ, ਉਹਨਾਂ ਦੀ ਗਿਣਤੀ ਬੜੀ ਥੋੜ੍ਹੀ ਸੀ। ਉਹ ਸਮੇਂ-ਸਮੇਂ ਚਿੱਠੀ ਪੱਤਰ ਕਰਦੇ ਰਹੇ ਸਰਕਾਰ ਦੇ ਨਾਲ, ਆਪਣਾ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਨੂੰ, ਪਰ ਉਹਨਾਂ ਦੀ ਬਹੁਤੀ ਆਵਾਜ਼ ਜਿਹੜੀ ਸੀ ਉਹ ਸੁਣੀ ਨਾ ਗਈ। ਫਿਰ ਉੱਥੋਂ ਦੇ ਕੁਝ ਲੋਕਲ ਜਿਹੜੇ ਸਿੱਖ ਸੀ ਉਹਨਾਂ ਨੇ ਆਸੇ ਪਾਸੇ ਆਪਣੀ ਆਵਾਜ਼ ਜਿਹੜੀ ਸੀ ਉਠਾਈ, ਤਾਂ ਫਿਰ ਇੱਕ ਉੱਥੋਂ ਦੇ ਕੁੰਵਰ ਜਪਿੰਦਰ ਸਿੰਘ ਨੇ ਦੇਹਰਾਦੂਨ ਦੇ, ਔਰ ਇੱਕ ਭਾਈ ਗੁਰਚਰਨ ਸਿੰਘ ਬੱਬਰ ਨੇ ਉਹ ਦਿੱਲੀ ਤੋਂ, ਉਹਨਾਂ ਨੇ ਇਸ ਸੰਘਰਸ਼ ਨੂੰ ਜਿਹੜਾ ਸੀ ਉਹ ਆਪਣੇ ਹੱਥਾਂ 'ਚ ਲੈ ਕੇ ਇਹਨੂੰ ਅੱਗੇ ਤੋਰਨ ਦਾ ਯਤਨ ਕੀਤਾ। ਪਰ ਉਹ ਵੀ ਬਹੁਤੀ ਗਿਣਤੀ, ਵੱਡੀ ਗਿਣਤੀ 'ਚ ਸਿੱਖਾਂ ਨੂੰ ਇਕੱਠਾ ਨਹੀਂ ਕਰ ਸਕੇ ਅਤੇ ਬਹੁਤੀ ਦੂਰ ਤੱਕ ਆਵਾਜ਼ ਨਾ ਪਹੁੰਚਾ ਸਕੇ। ਉਹਨਾਂ ਨੇ ਯਤਨ ਆਰੰਭੇ, ਫਿਰ ਉਹਨਾਂ ਨੇ ਤਾਲਮੇਲ ਆਰੰਭ ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ ਨਾਲ, ਸ਼੍ਰੋਮਣੀ ਕਮੇਟੀ ਨਾਲ, ਦਿੱਲੀ ਕਮੇਟੀ ਨਾਲ, ਥਾਂ ਥਾਂ ਉਹਨਾਂ ਚਿੱਠੀ ਪੱਤਰ ਕੀਤਾ, ਪਰ ਉਹਨਾਂ ਦੇ ਪੱਲੇ ਨਿਰਾਸ਼ਾ ਹੀ ਪਈ। ਫਿਰ ਉਹ ਮੇਰੇ ਕੋਲ ਜਿਹੜਾ ਸੀਗਾ, ਮੇਰਾ ਡੇਰਾ ਸਰਸਾ ਦੇ ਖਿਲਾਫ਼ ਜਿਹੜਾ ਸੀਗਾ ਸਿਧਾਂਤਕ ਸੰਘਰਸ਼ ਚੱਲ ਰਿਹਾ ਸੀ, ਪੂਰੇ ਸੰਸਾਰ ਭਰ ਦੀਆਂ ਸੰਗਤਾਂ ਉਸ ਨਾਲ ਜੁੜੀਆਂ ਸੀ, ਤਾਂ ਉਹਨਾਂ ਨੇ ਫਿਰ ਮੇਰੇ ਤੱਕ ਪਹੁੰਚ ਕੀਤੀ, ਮੈਨੂੰ ਦੱਸਿਆ। ਉਹਨਾਂ ਦੇ ਆਉਣ ਤੋਂ ਪਹਿਲਾਂ ਮੈਨੂੰ ਵੀ ਇੱਥੇ ਬਾਰੇ ਨਹੀਂ ਸੀਗੀ ਨੌਲੇਜ ਵੀ ਉੱਥੇ ਕੀ ਵਾਪਰਿਆ ਕੀ ਹੋਇਆ, ਉਹਨਾਂ ਨੇ ਮੈਨੂੰ ਦੱਸਿਆ। ਔਰ ਉਹ ਇੱਕ ਮਾਰਚ ਇੱਕ ਯਾਤਰਾ ਜਿਹੜੀ ਸੀਗੀ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਉੱਥੇ ਲੈ ਕੇ ਜਾਣਾ ਚਾਹੁੰਦੇ ਸੀ ਹਰ ਕੀ ਪੌੜੀ ਹਰਿਦੁਆਰ, ਤਾਂ ਮੈਨੂੰ ਉਹਨਾਂ ਨੇ ਅਰਦਾਸ ਕਰਨ ਵਾਸਤੇ ਬੁਲਾਇਆ ਕਿ ਤੁਸੀਂ ਅਰਦਾਸ ਕਰਕੇ ਅਤੇ ਸਾਨੂੰ ਰਵਾਨਾ ਕਰੋ। ਤਾਂ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ 'ਤੇ ਇੱਕ ਸਿੱਖ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦਿਆਂ ਪਹੁੰਚਿਆ, ਅਰਦਾਸ ਕਰਕੇ ਉਸ ਯਾਤਰਾ ਨੂੰ ਰਵਾਨਾ ਕੀਤਾ, ਜਿਹੜੀ ਯਾਤਰਾ ਉੱਥੇ ਜਿਹੜੀ ਸੀ ਗਿਆਨ ਗੋਦੜੀ ਗਈ। ਉਸ ਤੋਂ ਬਾਅਦ ਉਹਨਾਂ ਨੇ ਸਾਰੀਆਂ ਸੰਗਤਾਂ ਨੇ ਰਲ ਕੇ ਮੈਨੂੰ ਉੱਥੇ ਆਉਣ ਵਾਸਤੇ ਪ੍ਰੇਰਿਆ, ਮੈਂ ਉੱਥੇ ਗਿਆ। ਫਿਰ ਉਹ ਸਾਰਾ ਸੰਘਰਸ਼ ਜਿਹੜਾ ਸੀ ਉਹ ਮੈਨੂੰ ਉਹਨਾਂ ਨੇ, ਸੰਗਤਾਂ ਨੇ ਜਿਹੜਾ ਸੀ ਮੁੱਖ ਤੌਰ 'ਤੇ ਸੰਭਾਲਿਆ ਕਿ ਤੁਸੀਂ ਕਰੋ। ਔਰ ਮੈਂ ਬੜੀ ਤਨਦੇਹੀ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ, ਉਹ ਜਿੰਨੇ ਹਰਿਦੁਆਰ ਦੇ ਸਿੱਖ ਸੀ ਉੱਥੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੇ ਨਾਂ 'ਤੇ ਕਮੇਟੀ ਬਣੀ, ਹਰਜੀਤ ਸਿੰਘ ਦੂਆ ਜਿਹੜੇ ਅੱਜ ਵੀ ਉੱਥੇ ਸੰਘਰਸ਼ ਕਰ ਰਹੇ ਆ, ਔਰ ਬਾਕੀ ਸਾਰਿਆਂ ਨੂੰ ਨਾਲ ਲੈ ਕੇ ਮੈਂ ਉਹ ਜਿਹੜਾ ਸੰਘਰਸ਼ ਸੀ ਉਹਨੂੰ ਸੰਸਾਰ ਭਰ ਦੇ ਵਿੱਚ ਲੈ ਕੇ ਗਿਆ। ਸੰਸਾਰ ਭਰ ਦੇ ਸਿੱਖਾਂ 'ਚ ਜਿਹੜਾ ਵਿਦੇਸ਼ੀ ਸਾਡਾ ਸਿੱਖ ਮੀਡੀਆ ਸੀ ਉਹਦੇ ਰਾਹੀਂ, ਟੀਵੀ ਇੰਟਰਵਿਊ ਦੇ ਰਾਹੀਂ, ਔਰ ਸੰਘਰਸ਼ ਵੀ ਇਸ ਤਰ੍ਹਾਂ ਕਿ ਅਸੀਂ ਸਭ ਤੋਂ ਪਹਿਲਾਂ ਉੱਥੇ BJP ਦੀ ਸਰਕਾਰ ਸੀਗੀ ਉਸ ਵੇਲੇ, ਤਾਂ ਅਸੀਂ BJP ਦੇ ਜਿਹੜੇ ਮੁੱਖ ਆਗੂ ਸੀ 11 ਸੁੱਕਾ ਰੋਡ ਦਿੱਲੀ ਦੇ ਵਿੱਚ, ਅਸੀਂ ਉੱਥੇ ਉਹਨਾਂ ਦੇ ਦਫ਼ਤਰ ਦੇ ਅੱਗੇ ਉਹਨਾਂ ਦਾ ਜਿਹੜਾ ਸੀਗਾ ਮੁਜ਼ਾਹਰੇ ਦਾ ਪ੍ਰੋਗਰਾਮ ਅਸੀਂ ਰੱਖਿਆ ਕਿ ਉਹਨਾਂ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈਏ, ਫਿਰ ਉਹ ਆਪਣੇ ਜਿਹੜੇ ਸਟੇਟ ਦੇ ਲੀਡਰ ਆ ਉਹਨਾਂ ਨੂੰ ਕਹਿਣ ਵੀ ਗੁਰਦੁਆਰਾ ਗਿਆਨ ਗੋਦੜੀ ਸਿੱਖਾਂ ਦੇ ਹਵਾਲੇ ਕਰੋ ਜਿਹੜੀ ਜਗ੍ਹਾ। ਤਾਂ ਹਜ਼ਾਰਾਂ ਸਿੱਖ ਅਸੀਂ ਪੰਜਾਬ, ਹਰਿਆਣਾ, ਹਿਮਾਚਲ, ਦੇਹਰਾਦੂਨ ਸਾਰੇ ਪਾਸਿਓਂ ਲੈ ਕੇ ਅਸੀਂ ਦਿੱਲੀ ਵਿੱਚ ਪਹੁੰਚੇ।
ਅਤੇ ਦਿੱਲੀ ਮੈਨੂੰ ਅੱਜ ਵੀ ਯਾਦ ਆ ਕਿ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਲੈ ਕੇ 1100 ਅਸ਼ੋਕਾ ਰੋਡ ਦਫ਼ਤਰ ਤੋਂ ਪਹਿਲਾਂ ਪਾਰਲੀਮੈਂਟ ਸਟਰੀਟ ਥਾਣਾ ਵੱਜਦਾ ਉੱਥੇ ਤੱਕ ਹਜ਼ਾਰਾਂ ਸਿੱਖ ਸਾਡੇ ਨਾਲ ਮਾਰਚ ਕੀਤਾ ਸੀ। ਉੱਥੇ ਸਾਡੀ ਗ੍ਰਿਫਤਾਰੀ ਉਹਨਾਂ ਨੇ ਪਾਈ, ਅਸੀਂ ਉੱਥੇ ਜਿਹੜਾ ਸੀ ਬੈਠ ਕੇ ਆਪਣਾ ਪ੍ਰੋਟੈਸਟ ਕੀਤਾ, ਜਿਹੜਾ ਦਫ਼ਤਰ ਸੀ ਉਹਦਾ ਬੰਦ ਕਰਕੇ ਚਲੇ ਗਏ। ਬੀਜੇਪੀ ਦਾ ਮੁੱਖ ਦਫ਼ਤਰ ਆ ਜਿਹੜਾ ਇੰਡੀਆ ਦਾ, 1100 ਸੁੱਕਾ ਰੋਡ 'ਤੇ, ਉੱਥੋਂ ਚਲੇ ਗਏ। ਪਰ ਸਾਨੂੰ ਜਿਹੜਾ ਸੀ ਅਸੀਂ ਸ਼ਾਮ ਤੱਕ ਬੈਠੇ ਰਹੇ। ਔਰ ਮੈਨੂੰ ਯਾਦ ਹੈ ਕਿ ਦਸੰਬਰ ਦਾ ਮਹੀਨਾ ਸੀ, ਬੜਾ ਸਰਦੀ ਦਾ ਧੁੰਦ ਪਈ ਹੋਈ ਸੀ, ਪਰ ਸੰਗਤਾਂ ਜਿਹੜੀਆਂ ਸੀ ਉਹ ਬੜਾ ਤਹੀਆ ਕਰਕੇ ਸਾਡੇ ਨਾਲ ਅਸੀਂ ਪਹੁੰਚੀਆਂ ਹੋਈਆਂ ਸੀਗੀਆਂ। ਕੋਈ ਰਾਤ ਤੱਕ ਕਿਸੇ ਨੇ ਵੀ ਵਾਪਸੀ ਨਹੀਂ ਕੀਤੀ, ਅਸੀਂ ਸਾਰੇ ਉੱਥੇ ਬੈਠੇ ਰਹੇ। ਔਰ ਫਿਰ ਸਾਡੀ ਗ੍ਰਿਫਤਾਰੀ ਜਿਹੜੀ ਸੀਗੀ ਉਹ ਸਰਕਾਰ ਨੇ ਉੱਥੇ ਪਾਈ, ਦਿੱਲੀ ਦੀ ਸਰਕਾਰ ਨੇ ਸਾਨੂੰ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਪਾਰਲੀਮੈਂਟ ਸਟਰੀਟ ਥਾਣੇ ਦੇ ਵਿੱਚ ਲੈ ਗਏ। ਉਸ ਤੋਂ ਬਾਅਦ, ਗ੍ਰਿਫਤਾਰੀ ਤੋਂ ਬਾਅਦ, ਸਾਨੂੰ ਥੋੜ੍ਹੇ ਸਮੇਂ ਬਾਅਦ ਸਾਰਿਆਂ ਨੂੰ ਰਿਹਾਈ ਕਰ ਦਿੱਤੀ ਅਤੇ ਅਸੀਂ ਆਪਣਾ ਪ੍ਰੋਟੈਸਟ ਦਰਜ ਕਰਾ ਕੇ ਉੱਥੋਂ ਆ ਗਏ। ਇਸੇ ਤਰ੍ਹਾਂ ਅਸੀਂ ਗੁਰਦੁਆਰਾ ਗਿਆਨ ਗੋਦੜੀ ਆਜ਼ਾਦੀ ਸੰਘਰਸ਼ ਦਾ ਅਸੀਂ ਪ੍ਰੋਗਰਾਮ ਦੇਹਰਾਦੂਨ ਵਿੱਚ ਡੂੰਗਾ ਹਾਊਸ, ਇੱਕ ਜਗ੍ਹਾ ਜਿਹੜੀ ਆ ਉਹ ਪੈਲਸ ਵਗੈਰਾ, ਉਹਨੂੰ ਲੈ ਕੇ ਫਿਰ ਹਜ਼ਾਰਾਂ ਸਿੱਖ ਲੈ ਕੇ ਅਸੀਂ ਉੱਥੇ ਗਏ। ਉੱਥੇ ਅਸੀਂ ਪ੍ਰੋਗਰਾਮ ਕੀਤਾ। ਉਸ ਤੋਂ ਬਾਅਦ ਅਸੀਂ ਉੱਥੇ ਜਿਹੜੇ ਉੱਤਰਾਖੰਡ ਦੇ ਰਾਜਪਾਲ ਸੀ ਸ਼੍ਰੀ ਮਾਰਗਰੇਟ ਅਲਵਾ ਮੈਡਮ ਸਨ, ਉਹਨਾਂ ਨੂੰ ਜਾ ਕੇ ਅਸੀਂ ਮੈਮੋਰੈਂਡਮ ਬਕਾਇਦਾ ਦਿੱਤਾ ਗਿਆਨ ਗੋਦੜੀ ਸਾਹਿਬ ਦੀ ਆਜ਼ਾਦੀ ਵਾਸਤੇ। ਫਿਰ ਅਸੀਂ ਤਕਰੀਬਨ ਹਰ ਸਾਲ ਦਾ ਵੀ ਪ੍ਰੋਗਰਾਮ ਉਲੀਕਿਆ ਸੀ, ਪਰ ਸਾਨੂੰ ਬਾਅਦ ਵਿੱਚ ਜਦੋਂ ਇੰਨੇ ਵੱਡੀ ਗਿਣਤੀ 'ਚ ਸਿੱਖ ਜਾਂਦੇ ਸੀ, ਸਾਨੂੰ ਹਰਿਦੁਆਰ ਨਹੀਂ ਸੀ ਪਹੁੰਚਣ ਦਿੱਤਾ ਜਾਂਦਾ। ਮੈਂ ਹਜ਼ਾਰਾਂ ਸਿੱਖ ਲੈ ਕੇ ਬੱਸਾਂ, ਕਾਰਾਂ, ਸਿੱਖ ਜਥੇਬੰਦੀਆਂ, ਸੰਤ ਮਹਾਂਪੁਰਸ਼ਾਂ ਨੂੰ ਬੇਨਤੀ ਕਰਕੇ ਨਾਲ ਲੈ ਕੇ ਗਿਆ, ਪਰ ਸਾਨੂੰ ਗੁਰਦੁਆਰਾ ਪਾਉਂਟਾ ਸਾਹਿਬ ਤੋਂ, ਜਦੋਂ ਅਸੀਂ ਉਹ ਪੁਲ ਟੱਪ ਕੇ ਉੱਤਰਾਖੰਡ ਇੱਧਰ ਪਾਉਂਟਾ ਸਾਹਿਬ ਹਿਮਾਚਲ ਵਿੱਚ ਰਹਿ ਜਾਂਦਾ, ਅਤੇ ਜਦੋਂ ਅਸੀਂ ਪਾਉਂਟਾ ਸਾਹਿਬ ਤੋਂ ਤੁਰਦੇ ਸੀ, ਪਹਿਲਾਂ ਹੀ ਉੱਥੇ ਹੀ ਫੋਰਸਾਂ ਪਹੁੰਚ ਜਾਂਦੀਆਂ ਸੀ ਪੁਲ ਦੇ ਪਾਰਲੇ ਪਾਸੇ, ਉਹ ਬਿਲਕੁਲ ਬੈਰੀਕੇਡ ਲਾ ਕੇ ਰਸਤਾ ਹੀ ਬੰਦ ਕਰਦੇ। ਕੁਲਾਹਲ ਪਿੰਡ ਆ ਮੇਰੇ ਯਾਦ ਆ, ਉਹ ਕੁਲਾਹਲ ਪਿੰਡ ਦੇ ਵਿੱਚ ਬਿਲਕੁਲ ਮੋਰਚਾਬੰਦੀ ਕਰ ਲੈਂਦੇ ਸੀ ਵੀ ਇੱਧਰੋਂ ਕੋਈ ਵੀ ਸਿੱਖ ਜਿਹੜਾ ਅੱਗੇ ਉੱਤਰਾਖੰਡ 'ਚ ਦਾਖਲ ਨਹੀਂ ਹੋਣ ਦੇਣਾ। ਅਸੀਂ ਜਦੋਂ ਵੀ ਆਏ ਸਾਲ ਉੱਥੇ ਜਾਂਦੇ ਸੀਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਗੁਰਪੁਰਬ ਵੇਲੇ, ਤਾਂ ਸਾਨੂੰ ਉੱਥੇ ਰੈਸਟ ਕਰ ਲਿਆ ਜਾਂਦਾ ਸੀ। ਰੈਸਟ ਕਰਨ ਤੋਂ ਬਾਅਦ ਸਾਡੀ ਰਿਹਾਈ ਹੁੰਦੀ ਸੀ, ਅਸੀਂ ਪ੍ਰੋਟੈਸਟ ਦਰਜ ਕਰਾਉਂਦੇ ਸੀ। ਸੋ ਇਸ ਤਰੀਕੇ ਦੇ ਨਾਲ ਅਸੀਂ ਜਿਹੜਾ ਗੁਰਦੁਆਰਾ ਗਿਆਨ ਗੋਦੜੀ ਆਜ਼ਾਦੀ ਦਾ ਸੰਘਰਸ਼ ਜਿਹੜਾ ਸੀ, ਦਿੱਲੀ, ਦੇਹਰਾਦੂਨ, ਕੁਲਾਹਲ, ਅਸੀਂ ਇਸ ਤਰ੍ਹਾਂ ਪ੍ਰੋਟੈਸਟ ਕੀਤੇ। ਉਸ ਤੋਂ ਬਾਅਦ ਜਿਹੜੀ ਉੱਤਰਾਖੰਡ ਦੀ ਸਰਕਾਰ ਜਿਹੜੀ ਸੀ ਉਹ ਚੇਂਜ ਹੋਈ, ਕਾਂਗਰਸ ਦੀ ਸਰਕਾਰ ਆਈ ਅਤੇ ਉੱਥੇ ਸ਼੍ਰੀ ਹਰੀਸ਼ ਰਾਵਤ ਜਿਹੜੇ ਸੀ ਉਹ ਮੁੱਖ ਮੰਤਰੀ ਬਣੇ। ਫਿਰ ਅਸੀਂ ਉਹਨਾਂ ਦੇ ਨਾਲ ਜਿਹੜਾ ਸੀਗਾ ਸੰਪਰਕ ਪੈਦਾ ਕੀਤਾ। ਸੰਪਰਕ ਪੈਦਾ ਕਰਕੇ ਮੇਰੇ ਨਾਲ ਉਸ ਵੇਲੇ ਪੰਜਾਬ ਦੇ ਕਾਂਗਰਸ ਪ੍ਰਧਾਨ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਅਸੀਂ ਕਿਹਾ ਕਿ ਤੁਹਾਡੀ ਉੱਥੇ ਸਰਕਾਰ ਆ ਕਾਂਗਰਸ ਦੀ, ਤੁਸੀਂ ਉਹਨਾਂ ਨਾਲ ਰਾਬਤਾ ਕਰੋ। ਉਹਨਾਂ ਨਾਲ ਰਾਬਤਾ ਕਰਕੇ ਅਸੀਂ ਮੁੱਖ ਮੰਤਰੀ ਉੱਤਰਾਖੰਡ ਸ਼੍ਰੀ ਹਰੀਸ਼ ਰਾਵਤ ਕੋਲੋਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਦੇਹਰਾਦੂਨ 'ਚ ਐਲਾਨ ਕਰਵਾ ਦਿੱਤਾ। ਪਹਿਲਾਂ ਤਾਂ ਸਰਕਾਰ ਮੰਨਦੀ ਨਹੀਂ ਸੀ, ਕੋਈ ਅਫਸਰ ਨਹੀਂ ਸੀ ਮੰਨਦਾ ਕਿ ਇੱਥੇ ਗਿਆਨ ਗੋਦੜੀ ਗੁਰਦੁਆਰਾ ਸੀ। ਅਸੀਂ ਸਾਰੇ ਕਾਗਜ਼ ਵਗੈਰਾ ਜੋ ਸਾਨੂੰ ਮਿਲਿਆ ਉਹ ਅਸੀਂ ਉਹਨਾਂ ਦੇ ਸਾਹਮਣੇ ਰੱਖਿਆ, ਤਾਂ ਫਿਰ ਸ਼੍ਰੀ ਹਰੀਸ਼ ਰਾਵਤ ਨੇ ਐਲਾਨ ਕਰ ਦਿੱਤਾ ਕਿ ਗੁਰਦੁਆਰਾ ਗਿਆਨ ਗੋਦੜੀ ਸਿੱਖਾਂ ਦੇ ਹਵਾਲੇ ਕੀਤਾ ਜਾਊਗਾ। ਇਹ ਸਾਡੀ ਸਭ ਤੋਂ ਪਹਿਲੀ ਜਿੱਤ ਸੀਗੀ ਜੋ ਕਿ ਮੁੱਖ ਮੰਤਰੀ ਉੱਤਰਾਖੰਡ ਨੇ ਐਲਾਨ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ DM ਜੋ ਕਿ ਆਪਣਾ ਹਰਿਦੁਆਰ ਸਨ ਅਤੇ SDM ਉਹਨਾਂ ਦੀ ਡਿਊਟੀ ਲਾਈ ਕਿ ਤੁਸੀਂ ਇਹਨਾਂ ਨੂੰ ਜਿਹੜੀ ਉਹ ਜਗ੍ਹਾ ਦਿਖਾਓ। ਅਸੀਂ ਉਹਨਾਂ ਕੋਲ ਗਏ, ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਜਗ੍ਹਾ 'ਤੇ ਲੈ ਕੇ ਗਏ ਜੋ ਗੰਗਾ ਦੇ ਉੱਪਰ ਉਹ ਜਗ੍ਹਾ ਬਣੀ, ਜਿਸ ਜਗ੍ਹਾ 'ਤੇ ਗੁਰਦੁਆਰਾ ਗਿਆਨ ਗੋਦੜੀ ਸੀ ਪਹਿਲਾਂ, ਉਹ ਜਗ੍ਹਾ ਅਸੀਂ ਉਹਨਾਂ ਨੂੰ ਦਿਖਾਈ। ਪਰ ਸਰਕਾਰ ਨੇ ਆਪਣੇ ਇਸ ਗੱਲ ਕਹਿ ਕੇ ਜਿਹੜਾ ਅਸੀਂ ਹੱਥ ਖੜ੍ਹੇ ਕਰ ਦਿੱਤੇ ਵੀ ਇਹ ਪ੍ਰਾਈਵੇਟ ਲੋਕਾਂ ਦੇ ਕਬਜ਼ੇ 'ਚ ਆ, ਅਸੀਂ ਇਹਨਾਂ ਕੋਲੋਂ ਛਡਵਾ ਨਹੀਂ ਸਕਦੇ। ਗੰਗਾ ਮਹਾਸਭਾ ਜਿਹੜੀ ਉੱਥੇ ਬਣੀ ਆ, ਜੋ ਪਾਂਡਾ ਭਾਈਚਾਰਾ ਸੀਗਾ, ਵੀ ਉਹਨਾਂ ਨਾਲ ਅਸੀਂ ਕਿਸੇ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਉਹ ਝਗੜਾ ਨਹੀਂ ਮੁੱਲ ਲੈ ਸਕਦੇ। ਵੀ ਤੁਸੀਂ ਕਿਸੇ ਤਰ੍ਹਾਂ ਜਿਹੜੀ ਇਹ ਜਗ੍ਹਾ ਖਰੀਦ ਲਓ ਜਾਂ ਤੁਸੀਂ ਪਾਸੇ, ਸਾਨੂੰ 3-4 ਜਗ੍ਹਾ 'ਤੇ ਹੋਰ ਜਗ੍ਹਾ ਦਿਖਾਈਆਂ ਉਹਨਾਂ ਨੇ ਦਿਖਾਈਆਂ, ਮੈਂ ਖੁਦ ਜਾ ਕੇ ਉਹ ਜਗ੍ਹਾ ਜਿਹੜੀਆਂ ਸੀ ਦੇਖੀਆਂ। ਪਰ ਸਾਡੀ ਜਿਹੜੀ ਮੰਗ ਸੀਗੀ ਉਹ ਇਹੀ ਰਹੀ ਕਿ ਜਿਸ ਜਗ੍ਹਾ 'ਤੇ ਗੁਰਦੁਆਰਾ ਗਿਆਨ ਗੋਦੜੀ ਸੀ ਅਸੀਂ ਉਸੇ ਜਗ੍ਹਾ 'ਤੇ ਸਥਾਪਿਤ ਕਰਨਾ, ਬਹੁਤੀ ਦੀ ਜਗ੍ਹਾ ਭਾਵੇਂ ਸਾਨੂੰ ਥੋੜ੍ਹੀ ਮਿਲ ਜਾਵੇ। ਅਤੇ ਜਿਸ ਤਰ੍ਹਾਂ ਅਸੀਂ ਕਿਹਾ ਵੀ ਸਾਡੇ ਦੇਸ਼ ਦੇ ਆਗੂ ਜਿਵੇਂ ਰਾਮ ਮੰਦਿਰ ਬਾਬਰੀ ਮਸਜਿਦ ਦਾ ਝਗੜਾ, ਅਤੇ ਉਹ ਇੱਕ ਗੱਲ ਕਹਿੰਦੇ ਆ ਕਿ ਕਸਮ ਰਾਮ ਕੀ ਖਾਤੇ ਹੈ ਮੰਦਿਰ ਵਹੀਂ ਬਣਾਏਗੇ, ਤਾਂ ਅਸੀਂ ਕਿਹਾ ਸਾਡਾ ਵੀ ਇਹ ਨਾਅਰਾ ਕਿ ਅਸੀਂ ਗੁਰੂ ਕੇ ਸਿੱਖ ਹਾਂ, ਵੀ ਜਿੱਥੇ ਸਤਿਗੁਰ ਨੇ ਚਰਨ ਪਾਏ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਵੀ ਜਿੱਥੋਂ ਗੁਰਦੁਆਰਾ ਸਾਹਿਬ ਦੀ ਇਮਾਰਤ ਢਾਹੀ ਗਈ, ਮਲੀਆ ਮੇਟ ਕੀਤੀ ਗਈ ਆ, ਗੁਰਦੁਆਰਾ ਸਾਹਿਬ ਉਸੇ ਜਗ੍ਹਾ 'ਤੇ ਬਣਨਾ ਚਾਹੀਦਾ। ਤਾਂ ਅਸੀਂ ਇੱਕ ਨਾਅਰਾ ਦਿੱਤਾ ਸੀ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਗੁਰਦੁਆਰਾ ਉੱਥੇ ਹੀ ਬਣਾਵਾਂਗੇ, ਵੀ ਉਸੇ ਜਗ੍ਹਾ 'ਤੇ ਸਮਾਂ ਵੱਧ ਘੱਟ ਲੱਗ ਸਕਦਾ।
ਫਿਰ ਇਸ ਕਾਰਨ ਕਰਕੇ ਸਾਡੀ ਇੱਥੇ ਆ ਕੇ ਸਾਡਾ ਜਿਹੜਾ ਸੰਘਰਸ਼ ਸੀ ਉਹ ਰੁਕ ਗਿਆ ਕਿ ਸਰਕਾਰ ਸਾਨੂੰ ਕਹਿੰਦੀ ਸੀ ਜਗ੍ਹਾ ਤੁਸੀਂ ਲੈ ਲਵੋ ਉੱਥੇ, ਉੱਥੇ ਜਗ੍ਹਾ ਕੋਈ ਦਿੰਦਾ ਨਹੀਂ ਸੀਗਾ, ਬਾਹਰ ਸਾਨੂੰ ਸਰਕਾਰ ਜਗ੍ਹਾ ਦਿੰਦੀ ਸੀ ਪਰ ਬਾਹਰ ਅਸੀਂ ਬਣਾਉਣ ਵਾਸਤੇ ਰਾਜ਼ੀ ਨਹੀਂ ਹੋਏ। ਇੱਥੇ ਆ ਕੇ ਜਿਹੜਾ ਸਾਡਾ ਸੰਘਰਸ਼ ਅਸੀਂ ਉਹ ਸੰਘਰਸ਼ ਕਰ ਰਹੇ ਸੀ, ਇੱਧਰ ਪੰਜਾਬ 'ਚ ਸਾਡੇ 'ਤੇ ਬਾਦਲਾਂ ਦੀ ਮਿਹਰਬਾਨੀ ਹੋ ਗਈ, ਬਾਦਲ ਸਰਕਾਰ ਦੀ, ਇਹਨਾਂ ਨੇ ਸਾਨੂੰ ਗ੍ਰਿਫਤਾਰ ਕਰ ਜੇਲ੍ਹਾਂ 'ਚ ਸਿੱਖ ਪ੍ਰਚਾਰ ਕਰਦਿਆਂ ਨੂੰ ਰੋਕ ਕੇ ਜੇਲ੍ਹਾਂ 'ਚ ਬੰਦ ਕਰ ਦਿੱਤਾ। ਉੱਧਰੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸੰਘਰਸ਼ ਸੀਗਾ, ਉਸ ਵੇਲੇ ਸਾਨੂੰ ਗ੍ਰਿਫਤਾਰ ਕਰ, ਮਤਲਬ ਸਾਡੇ ਫਿਰ ਜਿਹੜੀ ਉੱਧਰ ਦੀ ਸਰਗਰਮੀ ਸੀ ਉਹ ਸਾਰੀ ਰੁਕ ਗਈ ਅਤੇ ਸਾਨੂੰ ਇੱਧਰਲੇ ਪਾਸੇ ਹੀ ਪੰਜਾਬ ਸਰਕਾਰ ਨੇ ਉਲਝਾ ਲਿਆ ਅਤੇ ਮੈਂ ਆਪਣੇ ਤੌਰ 'ਤੇ ਫਿਰ ਉੱਧਰ ਬਹੁਤਾ ਧਿਆਨ ਨਹੀਂ ਦੇ ਸਕਿਆ। ਪਰ ਬਾਕੀ ਸਾਡੀ ਗੱਲ ਇੱਥੇ ਆ ਕੇ ਰੁਕ ਗਈ ਕਿ ਮੁੱਖ ਜਿਹੜਾ ਹੁੰਦਾ ਮੁੱਖ ਮੰਤਰੀ, ਉਹਦਾ ਅਸੀਂ ਐਲਾਨ ਵੀ ਕਰਵਾ ਦਿੱਤਾ, ਲੱਖਾਂ ਰੁਪਿਆਂ ਦਾ ਖਰਚਾ ਆਇਆ, ਇਹ ਸਾਰਾ ਦੇਸ਼ ਵਿਦੇਸ਼ ਦੀ ਸੰਗਤ ਨੇ ਖਰਚ ਕੀਤਾ, ਸਹਿਯੋਗ ਬਹੁਤ ਦਿੱਤਾ ਸੰਗਤਾਂ ਨੇ, ਕੋਈ ਕਮੀ ਨਹੀਂ ਰਹੀ। ਪਰ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਸੀ ਜੀ, ਮੁੱਖ ਤੌਰ 'ਤੇ ਤਖ਼ਤ ਸਾਹਿਬਾਨਾਂ ਦੇ ਜਥੇਦਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪੰਥ ਦੀ ਕਹਾਉਂਦੀ ਅਕਾਲੀ ਸਰਕਾਰ, ਇਹਨਾਂ ਨੇ 1% ਸਾਡਾ ਜਿਹੜਾ ਸੀ ਉਹ ਸਾਥ ਨਹੀਂ ਉਸ ਸਮੇਂ ਦਿੱਤਾ। ਪਰ ਹੁਣ ਜਿਵੇਂ ਵੇਖਣ ਵਿੱਚ ਆ ਰਿਹਾ ਕਿ ਉਹ ਇਸ ਸੰਘਰਸ਼ ਨੂੰ ਅੱਗੇ ਤੋਰਨਾ ਚਾਹੁੰਦੇ ਆ, ਜਿਵੇਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਉਹਨਾਂ ਦਾ ਬਿਆਨ ਆਇਆ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਮਨਜੀਤ ਸਿੰਘ ਜੀ ਜੀਕੇ ਉਹਨਾਂ ਦਾ ਵੀ ਅਸੀਂ ਜਿਹੜਾ ਹੈ ਉਹ ਗਿਆਨ ਗੋਦੜੀ ਦਾ ਸੰਘਰਸ਼ ਜਿਹੜਾ ਅੱਗੇ ਲਿਜਾਵਾਂਗੇ, ਅਸੀਂ ਸਵਾਗਤ ਕਰਦੇ ਹਾਂ। ਪਰ ਇੱਕ ਗੱਲ ਜ਼ਰੂਰ ਹੈ ਕਿ ਸਾਡਾ ਸੰਘਰਸ਼ ਇੱਥੇ ਆ ਕੇ ਰੁਕ ਗਿਆ ਸੀਗਾ ਕਿ ਅਸੀਂ ਉਸੇ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਬਣਾਉਣਾ ਜਿਸ ਜਗ੍ਹਾ 'ਤੇ ਗੁਰਦੁਆਰਾ ਸੀ। ਅੱਜ ਉੱਥੋਂ ਦੀਆਂ ਲੋਕਲ ਸੰਗਤਾਂ ਨੇ ਕੋਈ ਰਾਣੀਪੁਰ ਵਾਲਾ ਮੋੜ ਉਸ ਪਾਸੇ ਜਿਹੜਾ ਹੈਗਾ ਗੁਰਦੁਆਰਾ ਬਣਾਉਣ ਦੀ ਉਸਾਰੀ ਸ਼ੁਰੂ ਕੀਤੀ ਹੋਈ ਹੈ, ਜੇ ਸੰਗਤਾਂ ਨੂੰ ਠੀਕ ਲੱਗਦਾ ਤਾਂ ਕੋਈ ਗੱਲ ਨਹੀਂ। ਪਰ ਜਿੱਥੇ ਸਾਡੀ ਬੇਨਤੀ ਹੈ ਕਿ ਜਿੱਥੇ ਗੁਰਦੁਆਰਾ ਸੀ ਉਸੇ ਜਗ੍ਹਾ 'ਤੇ ਗੁਰਦੁਆਰਾ, ਜੇ ਦਿੱਲੀ ਸਿੱਖ ਮੈਨੇਜਮੈਂਟ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਚਾਹੁੰਦੀ ਹੈ ਕਿ ਉਸ ਜਗ੍ਹਾ 'ਤੇ ਸੰਘਰਸ਼ ਵਿੱਚ ਹਿੱਸਾ ਲੈਣਾ ਚਾਹੁੰਦੇ ਆ, ਆਪਣੇ ਹੱਥਾਂ 'ਚ ਕਮਾਣ ਲੈ ਕੇ ਉਹਨੂੰ ਅੱਗੇ ਤੋਰਨਾ ਚਾਹੁੰਦੇ ਆ, ਅਸੀਂ ਸਵਾਗਤ ਕਰਦੇ ਹਾਂ। ਪਰ ਇੱਕ ਗੱਲ, ਸਾਡਾ ਇਹਨਾਂ ਨੇ ਕੋਈ ਸਾਥ ਨਹੀਂ ਦਿੱਤਾ, ਪਰ ਅਸੀਂ ਜੇ ਉਹ ਸਹਿਯੋਗ ਚਾਹੁਣ, ਜਿੰਨਾ ਸਾਨੂੰ ਤਜਰਬਾ ਇਸ ਸੰਘਰਸ਼ ਵਿੱਚ ਹੋਇਆ ਔਰ ਜੋ ਅਸੀਂ ਸੰਘਰਸ਼ ਲੜਿਆ, ਅਸੀਂ ਪੂਰਾ ਸਹਿਯੋਗ ਦੇਣ ਨੂੰ ਤਿਆਰ ਹਾਂ। ਪਰ ਉਹਨਾਂ ਨੂੰ ਇੱਕ ਗੱਲ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ, ਬਹੁਤੀਆਂ ਸੰਗਤਾਂ ਦੀ ਦੇਸ਼ ਵਿਦੇਸ਼ ਦੀ ਇਹੀ ਭਾਵਨਾ ਵਾ ਕਿ ਗੁਰੂ ਨਾਨਕ ਦੇ ਸਿੱਖ ਹਾਂ, ਗੁਰਦੁਆਰਾ ਉੱਥੇ ਹੀ ਬਣਾਵਾਂਗੇ, ਉਸੇ ਜਗ੍ਹਾ 'ਤੇ ਗੁਰਦੁਆਰਾ ਸਾਹਿਬ ਜਿਹੜਾ ਬਣਨਾ ਚਾਹੀਦਾ, ਉਸੇ ਹਰ ਕੀ ਪੌੜੀ 'ਤੇ ਥੋੜ੍ਹਾ ਉਰੇ ਆ ਕੇ ਇੱਕ ਛੋਟਾ ਜਿਹਾ ਦੁਕਾਨ ਨੁਮਾ ਜਗ੍ਹਾ ਬਣੀ ਹੋਈ, ਉਹਦੇ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਹੋਇਆ, ਵੀ ਜੇਕਰ ਆਪਾਂ ਗੁਰਦੁਆਰਾ ਸਾਹਿਬ ਹੋਰ ਹੀ ਆਪਾਂ ਸਥਾਪਿਤ ਕਰਨਾ ਤਾਂ ਫਿਰ ਉੱਥੇ ਹੀ ਕਰ ਸਕਦੇ ਹਾਂ। ਗੁਰੂ ਨਾਨਕ ਦੇ ਸਿੱਖ ਹੋਣ ਦੇ ਨਾਤੇ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਦੇਣ ਦੀ ਲੋੜ ਹਾਂ, ਅਤੇ ਉੱਥੇ ਦੀ ਸਰਕਾਰ ਨੂੰ, ਅੱਜ ਉੱਥੇ BJP ਦੀ ਸਰਕਾਰ, ਉਹਨਾਂ ਨੂੰ ਚਾਹੀਦਾ ਕਿ ਜਿਹੜਾ ਸਿੱਖਾਂ ਦੀ, ਔਰ ਮੈਂ ਸਮਝਦਾ ਗੁਰਦੁਆਰਾ ਤਾਂ ਸਾਂਝੀਵਾਲਤਾ ਦਾ ਪ੍ਰਤੀਕ ਆ, ਸਰਬੱਤ ਦੇ ਭਲੇ ਦੀ ਗੱਲ ਆ, ਅਤੇ ਗੁਰਦੁਆਰਾ ਸਾਹਿਬ ਜਿਹੜਾ ਵਾ ਉਹਦੀ ਜਗ੍ਹਾ ਨੂੰ ਜਿਹੜਾ ਹੈਗਾ ਉਹ BJP ਦੀ ਸਰਕਾਰ ਅੱਜ ਸੈਂਟਰ 'ਚ ਵੀ ਆ ਅਤੇ ਉੱਤਰਾਖੰਡ 'ਚ ਵੀ ਆ, ਉਹਨਾਂ ਨੂੰ ਉਹ ਗੁਰੂ ਨਾਨਕ ਦਾ ਗੁਰਦੁਆਰਾ ਸਿੱਖ ਪੰਥ ਦੇ ਹਵਾਲੇ ਉਸੇ ਜਗ੍ਹਾ 'ਤੇ ਕਰਨਾ ਚਾਹੀਦਾ। ਜੀ ਬਿਲਕੁਲ ਜੀ, ਆਪ ਜੀ ਨੇ ਬਹੁਤ ਵਧੀਆ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਗੁਰਦੁਆਰਾ ਗਿਆਨ ਗੋਦੜੀ ਸੰਬੰਧੀ। ਤੋ ਅਸੀਂ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਨਨਕਾਣਾ ਸਾਹਿਬ ਆਦਿਕ, ਉਹਨਾਂ ਦੀ ਸੇਵਾ ਸੰਭਾਲ ਦਾ ਦਾਨ ਬਖਸ਼ੋ। ਪਰ ਅਸੀਂ ਕਿਤੇ ਨਾ ਕਿਤੇ ਇਹੋ ਜਿਹੇ ਗੁਰਦੁਆਰਾ ਸਾਹਿਬਾਨ ਜਿਨ੍ਹਾਂ ਨੂੰ ਕਿਸੇ ਕਾਰਨਾਂ ਕਰਕੇ ਸਮੇਂ ਦੇ ਲੋਕਾਂ ਵੱਲੋਂ ਜਾਂ ਹਾਲਾਤਾਂ ਦੇ ਕਾਰਨ ਢਾਇਆ ਗਿਆ, ਉਹਨਾਂ ਦੀ ਅਸੀਂ ਮੋੜ ਉਸਾਰੀ ਕਰ ਸਕੀਏ, ਸਾਨੂੰ ਸੱਚੇ ਪਾਤਸ਼ਾਹ ਵੀ ਬਲ ਬਖਸ਼ਣ। ਅਤੇ ਬਿਲਕੁਲ ਜਗ੍ਹਾ ਵੀ ਉਹੀ ਚਾਹੀਦੀ ਹੈ ਜੀ, ਅਸੀਂ ਨਿਸ਼ਾਨਦੇਹੀ ਕਰਨੀ ਹੈ ਜਿੱਥੇ ਸੱਚੇ ਪਾਤਸ਼ਾਹ ਜੀ ਨੇ ਕੌਤਕ ਕੀਤਾ, ਉਹੀ ਜਗ੍ਹਾ, ਅਤੇ ਅਸੀਂ ਕੋਈ ਉਹਨਾਂ ਤੋਂ ਲੈਣੀ ਵੀ ਨਹੀਂ ਹੈ, ਸਾਡੀ ਜਗ੍ਹਾ 'ਤੇ ਉਹਨਾਂ ਨੇ ਕਬਜ਼ਾ ਕੀਤਾ। ਬਿਲਕੁਲ ਜੀ, ਜਗ੍ਹਾ ਸਾਡੇ ਗੁਰੂ ਨਾਨਕ ਸਾਹਿਬ ਔਰ ਗੁਰਦੁਆਰਾ ਸਾਹਿਬ ਦੇ ਨਾਂ ਰੈਵੀਨਿਊ ਰਿਕਾਰਡ ਆ ਜਿਹੜਾ ਨਾ ਮਾਲ ਮਹਿਕਮੇ ਦੇ ਰਿਕਾਰਡ ਵਿੱਚ, ਅੱਜ ਵੀ ਉਹ ਜਗ੍ਹਾ ਜਿਹੜੀ ਉਹ ਗੁਰਦੁਆਰਾ ਸਾਹਿਬ ਦੇ ਨਾਂ ਆ, ਉਹੀ ਜਗ੍ਹਾ ਦੇਣੀ ਚਾਹੀਦੀ। ਔਰ ਜਿੱਥੇ ਅਸੀਂ ਨਨਕਾਣਾ ਸਾਹਿਬ ਅਤੇ ਪੰਜਾ ਸਾਹਿਬ ਦੀ ਸੇਵਾ ਸੰਭਾਲ ਮੰਗਦੇ ਹਾਂ, ਇਹ ਤਾਂ ਸਾਡੇ ਦੇਸ਼ ਵਿੱਚ ਹੀ ਹੈ ਅਤੇ ਇੱਥੇ ਦੇਸ਼ ਦੀ ਸਰਕਾਰ ਨੂੰ ਚਾਹੀਦਾ, ਅੱਜ ਸੈਂਟਰ 'ਚ ਵੀ ਅਤੇ ਉੱਤਰਾਖੰਡ 'ਚ ਵੀ BJP ਦੀ ਸਰਕਾਰ ਆ, ਕਿ ਗੁਰੂ ਨਾਨਕ ਸਾਹਿਬ ਦਾ ਗੁਰਦੁਆਰਾ ਜੇ ਉਹ ਸੁਹਿਰਦ ਨੇ, ਜੇ ਉਹ ਕਹਿੰਦੇ ਆ ਉਹ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ 'ਤੇ ਮੁਬਾਰਕਾਂ ਵੀ ਸਿੱਖ ਪੰਥ ਨੂੰ ਦਿੰਦੇ ਆ, ਤਾਂ ਉਹ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਜਿਹੜਾ ਉਹ ਸਿੱਖ ਪੰਥ ਦੇ ਹਵਾਲੇ ਕਰਨ, ਤਾਂ ਕਿ ਅਸੀਂ ਉਹਨੂੰ ਕਾਰ ਸੇਵਾ ਕਰਕੇ ਸੁੰਦਰ ਸਥਾਨ ਬਣਾਈਏ ਅਤੇ ਉੱਥੇ ਸਾਰੇ ਹਿੰਦੂ ਸਿੱਖ ਮੁਸਲਮਾਨ ਵੀਰ ਸਭ ਮਾਈ ਭਾਈ, ਕਿਉਂਕਿ ਸਭੇ ਸਾਂਝੀ ਵਾਲ ਸਦਾਇਨ ਤੋਂ ਕਿਸੇ ਨਾ ਦਿਸਾ ਬਾਰਾ ਕਿਸੇ ਨਾ ਦਿਸਾ ਬਾਰਾ ਜੀਓ, ਉੱਥੇ ਸਾਰੇ ਹੀ ਆਪਣੀ ਸ਼ਰਧਾ ਭਾਵਨਾ ਦਾ ਜਿਹੜਾ ਪ੍ਰਗਟਾਵਾ ਕਰ ਸਕਣ ਅਤੇ ਗੁਰੂ ਦਾ ਆਸ਼ੀਰਵਾਦ ਲੈ ਸਕਣ। ਮੈਂ ਸਮਝਦਾ ਇਹ ਬੜੀ ਸਾਜਿਸ਼ ਨਾਲ ਢਾਇਆ ਗਿਆ ਸੀ ਗੁਰਦੁਆਰਾ, ਕਿਉਂਕਿ ਉੱਥੇ ਕਰਮ ਕਾਂਡ ਨੂੰ ਕੰਡੈਮ ਕਰਕੇ ਗੁਰੂ ਨਾਨਕ ਸਾਹਿਬ ਨੇ ਗਿਆਨ ਦਾ ਚਾਨਣ ਵੰਡਿਆ ਸੀ, ਉਹ ਸਾਜਿਸ਼ ਜਿਹੜੀ ਅੱਜ ਵੀ ਉੱਥੇ ਗੁਰਦੁਆਰਾ ਸਾਹਿਬ ਨਹੀਂ ਬਣ ਦੇ ਰਹੀ, ਪਰ ਸਾਡੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਉਸੇ ਜਗ੍ਹਾ 'ਤੇ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਸਥਾਪਿਤ ਕਰੀਏ। ਬਹੁਤ ਧੰਨਵਾਦ ਬਾਬਾ ਜੀ ਆਪ ਜੀ ਦਾ।
ਤੇ ਅਸੀਂ ਆਸ ਕਰਦੇ ਹਾਂ ਕਿ ਸਿੱਖ ਪੰਥ ਜਿਹੜਾ ਵਾ ਗੁਰਦੁਆਰਾ ਗਿਆਨ ਗੋਦੜੀ ਸਾਹਿਬ ਦੀ ਮੁੜ ਉਸਾਰੀ ਪ੍ਰਤੀ ਸੁਚੇ ਹੋਵੇਗਾ ਅਤੇ ਰਲ ਮਿਲ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੁਣ ਕਿ ਅੱਗੇ ਆਈ ਹੈ ਇਸ ਗੁਰਦੁਆਰੇ ਦੀ ਸਾਂਭ ਸੰਭਾਲ ਲਈ ਉਹ ਸਾਰੀਆਂ ਸਿੱਖ ਸੰਸਥਾਵਾਂ ਦਾ ਸਹਿਯੋਗ ਲੈ ਕੇ ਇਸ ਕਾਰਜ ਨੂੰ ਸਿਰੇ ਜ਼ਰੂਰ ਚਾੜਨਗੇ ਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।